ਲਓ ਜੀ ਆਹ ਦੇਖੋ ਆ ਲਾਇਆ ਘਰੇ ਆਪਣੇ ਰਿਸ਼ਤੇਦਾਰਾਂ ਨੇ ਡਰੈਗਨ ਫਰੂਟ ਨਾਲ ਪਾਈਪਾਂ ਕੱਢ ਕੇ ਉੱਪਰ ਤੱਕ ਚੜਾਇਆ 6 ਮਹੀਨੇ ਦਾ ਕਹਿੰਦੇ ਇਹ ਜੋੜ ਜੇ ਹੁੰਦੇ ਆ ਹਨਾ ਇਹਨਾਂ 'ਚ ਆ ਦੇ ਅੰਗੂਰਾਂ ਦੀ ਵੇਲ ਵੀ ਸੀ ਇਹਨਾਂ ਦੇ ਬਹੁਤ ਵੱਡੀ ਉਹ ਤਾਂ ਸੱਪ ਰਹਿਣ ਲੱਗ ਗਿਆ ਇਹਨਾਂ ਨੇ ਲਾਥੀ